चली जाती है। रोटी पानी का कुछ नहीं पता हजे आटा गुना भांडा चुकया क्योंकि 9 बजे तो इतने दिन छिपद जिम्मे अपने मेरा ख्याल है 7 बजे छिपदा होना है ना 6:30-7 जो घड़ी देखी दी है अपने वर्ग लगता भी 10 बज गई हूं तो कदम सुते होना अज कोई वाई तो नहीं होंगी सौंती 12:30 रोटी खा के सैर कर चली गए मेरा तो हजे वैसे ही सर्कल है जो चल रहा इंडिया वाला दिन च नींद आती है रात को मैं जागती रही बिल्कुल ही अपसैट हो सारा काम बहुत औखा लग रहा है बड़ा अजीब अजीब जहा लग रहा है ना तो कोई दिन पता लग रहा ना कोई रात पता लग रहा दिन सारा सौंक निकल जाता रात में जाके निकल जाती है रात अद्धी रात 5 बजे दिन चढ़ जाता तुम ए देखो रात कि छोटिया ने 12 बजे 1 बजे लोग मसा 1-2 बजे सौंते ने 5 बजे फिर उठ खड़ते हैं कामों से भज लेंगे 2-3 घंटे सौंते ने बहुत बुरा हाल है लोगों का इतने भजे फिरते हैं काम करते किसी के हाथ चाह का व्डा सारा गिलास है किसी के बस पूछो ही ना मैं मतलब कि दस नहीं सकती की हाल चाल है कमले हुए फिरते लोग पर ए है भी जो वेलट वुलट जो तुरे फिरते होंगे उत आके सुरता जाती है उन्होंने भी वाधू काम करते हैं फिर इतने आके क्योंकि सरदा ही नहीं है कोई हों ही नहीं है ना हम इस बेसमेंट के जिथे रेश रहा मैं है ना भी जिथे मैं हूँ आई हाँ को तीन मुंडे रेंगे ने यह तो तेने ही मैं नहीं पता भी ये बेचारे कदों आते हैं कदों जाते हैं रोटी इन्हों की मैं बना के रख देनी हाँ भी हूँ मैं रोटी बना आदेश हूँ आ गया हम 12:30 हो गए है ना तो एक बार बिचो आ गया तो गुरुद्वारा साहब जाया घंटा कि शाम तो सवेरे 5 बजे का निकलिया हुआ स उस तो बाद फिर दोबारा चलिया गया दोबारा जाके हम 2 घंटे फिर ला के फिर आ गया हम तो वो सवेर के निकले हुए ने बस अज सवेरे उन्होंने दाल वाले परौंठे बना के खवाते खुश करके तोरते जवाक बेचारे तो हूँ वह पता नहीं हजे कदों आएंगे तो फिर उन्होंने रोटी मैं बना के रख दूंगी घीए की बनाई हुई है सब्जी दुध वाली तो वह इन्ने खुश हो गए बच्चे क्योंकि इन्होंने बेचारे ने कि बड़िया रोटियां बनाते हैं घर ये बहुत पता नहीं की खाते हैं कि नहीं खाते है ना कले रेंदे ने जो बच्चे इन्हों की लाइफ तो फिर यह जी होंगी है बस उ तुरे करते हैं भजे फिरते रहते हैं आके थके टुटे सौ जाते हैं जो कुछ माड़ा मोटा दिखा खा लिया नहीं इधरों उधरों पता नहीं की लिया के बेचारे खाते हैं है ना तो चलो ठीक है भी घर च कोई लेडी होनी जरूरी है क्योंकि इन्हों का खाने पीने का ध्यान भी रखना जरूरी है जे हूँ इन्ना काम करते हैं तो घर आदि कुछ बनया तो पिया हो भी आके खा लाँगे लो जी हूँ आप गुंदे आटा तो आटे की इधर आप डब्बे आटा पा के रखे क्योंकि इन्होंने तो थैलियां थुलियां लिया के बेचारे ने उवें रख रखी होंदियां सी उपरों थैली नंगी पई रही सी आटा उवें कढ कुट लेंदे सी जदों कदे रोटी बनाउंदे सी पर मैनूं ऐ लग्गिया कि थैली है जिहड़ी उह एवें नंगी नहीं होनी चाहीदी है ना तो फिर मैं आह इन्हां कोल इक डब्बा जिहा पिया सी आपां फिर इहदे विच थोड़ा जिहा आटा कढ लिया तो बाकी थैली है जिहड़ी उह रबड़ बैंड चढ़ा के रखती तो हुण आटा गुन्न लैंदे आ तो फुलके बनावांगे 12:30 बजे आटा गुज रहा है रात दे तो फिर रोटियां देखो बन गई 1:30 बजे 2:30 बजे सौवे तो कल तो रात मैनू तो बिल्कुल ही नींद नहीं आई तो हूँ भी मैं पता नहीं है नींद आऊगी कि नहीं क्योंकि सर्कल चेंज हो जाए हूँ इंडिया वाला लो जी चलो कम से कम यह डब्बा जो बंद तो हो जाता ना पूरी तरह बिच कुछ पैदा नहीं है भांडे भुंडे तो बेचारे फिर भी वाहवा रखी बैठे सी घर जा तो वाहवा वसाई बैठे है समान भी है पूरा रखी बैठे थे नमक मिर्च मसाला चीनी पत्ती वह तो आया वादू लिया के रखी बैठे हैं
ਚਾਵਲ ਚੂਵਲ ਮੈਂ ਤਾਂ ਬਸ ਆ ਕੇ ਇਹਨਾਂ ਨੂੰ ਸਬਜ਼ੀਆਂ ਸੁਬਜ਼ੀਆਂ ਲਿਆਉਂਦੀਆਂ ਨੇ ਅਤੇ ਜਾਂ ਜੋ ਮੈਂ ਚੀਜ਼ਾਂ ਦੀ ਸ਼ੌਕੀਨ ਹੈ ਖਾਈ ਹੋਈ ਖਾਣ ਦੀ ਥੋੜ੍ਹੀ ਜਿਹੀ ਉਹ ਲੈ ਆਈ ਅਤੇ ਫਰੂਟ ਲਿਆਉਂਦੇ ਅਸੀਂ ਅਦਰਵਾਈਜ਼ ਬਾਕੀ ਸਮਾਨ ਤਾਂ ਰੱਖੀ ਬੈਠੇ ਸੀਗੇ ਇੱਥੇ ਨਾ ਦੁੱਧ ਵਗੈਰਾ ਬੜਾ ਵਧੀਆ ਲੱਗਦਾ ਮੈਨੂੰ ਚਾਹ ਪੀਣ ਦਾ ਬਹੁਤ ਸਵਾਦ ਆਉਂਦਾ ਉਹ ਉੱਥੇ ਨਹੀਂ ਆਉਂਦਾ ਇੰਡੀਆ 'ਚ ਕਿਉਂਕਿ ਇੱਥੇ ਦੁੱਧ ਬਹੁਤ ਵਧੀਆ ਚਾਹ ਬਹੁਤ ਸਵਾਦ ਬਣਦੀ ਹੈ ਬਹੁਤ ਜ਼ਿਆਦਾ ਪੰਜਾਬੀ ਭਾਂਡੇ ਤੇ ਅੰਗਰੇਜ਼ ਭਾਂਡੇ ਦਾ ਫਰਕ ਹੁੰਦਾ ਸਬਜ਼ੀ ਆਪਣੀ ਪਈ ਹੈ ਫਰਿੱਜ 'ਚ ਫਰਿੱਜ ਵਧੀਆ ਨੇ ਵੈਸੇ ਵੱਡੇ ਵੱਡੇ ਇੱਥੇ ਜਿਹੜੇ ਫ੍ਰੀ 'ਚ ਮਿਲਦੇ ਆ ਨਾਲ ਗੇਸ ਪਿੰਡ ਦੇ ਫ੍ਰੀ 'ਚ ਮਾਈਕ੍ਰੋਵੇਵ ਮਿਲਦਾ ਫ੍ਰੀ ਦੇ ਵਿੱਚ ਫਰਿੱਜ ਮਿਲਦਾ ਸਾਰਾ ਕੁਛ ਮਿਲਦਾ ਗਰਮ ਪਾਣੀ ਦਾ ਠੰਡੇ ਦਾ ਸਭ ਪ੍ਰਬੰਧ ਆਪਾਂ ਕੱਦੂਆਂ ਨੂੰ ਨੱਕ ਮਾਰੀ ਜਾਂਦੇ ਹਾਂ ਇੰਡੀਆ 'ਚ ਇਹਨਾਂ ਨੂੰ ਮਸਾਂ ਮਿਲੀਏ ਕੱਲ੍ਹ ਦੀ ਕੋਸ਼ਿਸ਼ ਕਰਦੇ ਹਾਂ ਵੀ ਕੱਦੂ ਸਬਜ਼ੀ ਖਾਈ ਮੁੰਡੇ ਨੇ ਰਾਤ ਨੂੰ ਲੇਟ ਖਾਈ ਹੈ ਨਾ 2:30 ਵਜੇ ਆਇਆ ਇੱਕ ਬੱਚਾ ਤੇ ਅਸੀਂ ਤਾਂ ਉਦੋਂ ਟਾਈਮ ਪੂ ਗਏ ਸੀਗੇ ਤੇ ਉਹ ਕੰਮ ਤੇ ਅੱਜ ਸਵੇਰੇ ਨਿਕਲਿਆ ਆਦੇਸ਼ ਪਹਿਲਾਂ ਨਿਕਲ ਗਿਆ ਤੇ ਉਹ ਬਾਅਦ 'ਚ ਗਿਆ ਉਹਨੇ ਆਦੇਸ਼ ਨੂੰ ਕੰਮ ਤੇ ਫੋਨ ਕਰਕੇ ਦੱਸਿਆ ਕਿ ਰਾਤਾਂ ਨੂੰ ਯਾਰ ਜਾ ਕੇ ਰਾਤ ਮੈਂ ਕੀ ਇਹਦੀ ਸਬਜ਼ੀ ਖਾਈ ਦੁੱਧ ਵਾਲੀ ਘਰ ਵਰਗੀ ਰੋਟੀ ਪਰ ਹੁੰਦੀ ਨੀ ਨਾ ਹੈਗੇ ਨੇ ਨਾ ਬਰਨਰ ਉਹ ਵਾਲਾ ਤਾਂ ਮੈਂ ਚਲਾ ਚੁੱਕੀ ਪਹਿਲਾਂ ਹੁਣ ਆਹ ਵਾਲਾ ਜਿਵੇਂ ਆਪਾਂ ਚਲਾਉਣਾ ਛੋਟਾ ਇੱਕ ਉਹ ਛੋਟਾ ਦੋ ਵੱਡੇ ਨੇ ਇਹਨੂੰ ਚਲਾਉਣਾ ਜੇ ਤਾਂ ਤੁਸੀਂ ਇਹਨੂੰ ਚਲਾਉਣਾ ਇਸ ਵਾਲੇ ਨੂੰ ਤਾਂ ਇਹਦੇ ਉੱਪਰ ਨਿਸ਼ਾਨ ਲੱਗਿਆ ਹੋਊਗਾ ਜੇ ਤੁਸੀਂ ਆਹ ਨੀਚੇ ਵਾਲੇ ਨੂੰ ਇੱਧਰਲੇ ਨੂੰ ਆਪਦੇ ਵੱਲ ਚਲਾਉਣਾ ਤਾਂ ਆਹ ਨੀਚੇ ਨਿਸ਼ਾਨ ਲੱਗਿਆ ਹੋਊ ਅਤੇ ਆਹ ਜੇ ਮੈਕਸੀਮਮ 'ਤੇ ਚਲਾ ਦੋਗੇ ਤਾਂ ਫਿਰ ਇਹ ਬਹੁਤ ਜ਼ਿਆਦਾ ਗਰਮ ਕਰ ਦਿੰਦਾ ਰੋਟੀਆਂ ਸੜਨ ਲੱਗ ਜਾਂਦੀਆਂ ਨੇ ਪਰ ਇੱਕ ਵਾਰੀ ਪਤਾ ਵਾ ਗਰਮ ਕਰਨ ਵਾਸਤੇ ਇਹਨੂੰ ਚਲਾ ਲਿਆ ਮੈਂ ਥੋੜ੍ਹਾ ਜਿਹਾ ਧੋ ਲਾ ਕਰ ਇੱਥੇ ਲਿਖਿਆ ਹੋਊਗਾ ਵੀ $6-7 ਦਾ ਹੁੰਦਾ ਮੈਨੂੰ ਲੱਗਦਾ $6-7 ਦਾ ਕਿੰਨੇ ਕਿਲੋ ਹੋਊਗਾ 4 ਲੀਟਰ ਹਾਂ 4 ਲੀਟਰ $7 ਦਾ 7-6 42 450 ਦਾ ਮੈਂ ਤਾਂ ਇੱਥੇ ਮਲਟੀਪਲਾਈ ਕਰਦੀ ਰਹਿੰਦੀ ਹਾਂ ਵੀ ਆਹ ਚੀਜ਼ ਇੰਨੀ ਦੀ ਹੋਏਗੀ ਤਾਂ ਇੰਨੇ 100 ਦੀ ਬਣਦੀ ਹੈ ਨਾ ਪਰ ਇਹਨਾਂ ਨੂੰ ਜਿਹੜਾ ਕਮਾਉਣਾ ਜਿਹੋ ਜਿਹਾ ਡਾਲਰ ਕਮਾਉਣੇ ਆ ਡਾਲਰ ਹੀ ਖਰਚਣੇ ਇਹਨਾਂ ਨੂੰ ਨਹੀਂ ਲੱਗਦਾ ਐਵੇਂ ਫਰਕ ਹੌਲੀ ਹੌਲੀ ਹੱਥ ਪੈ ਜਾਂਦੀ ਹੋਣੀ ਹੈ ਉਹ ਜਦੋਂ ਖਾਣਾ ਫਿਰ ਤਾਂ ਖਾਣ ਤੇ ਕੀ ਗਿਣਨੇ ਆ ਗਿਣਨੇ ਨਹੀਂ ਪਰ ਆਏ ਆ ਨਾ ਫਿਰ ਵੀ ਕਿਉਂਕਿ ਅਸੀਂ ਰੁਪਈਏ ਕਮਾਉਂਦੇ ਆਏ ਹਾਂ ਤੇ ਅਸੀਂ ਤਾਂ ਫਿਰ ਮਲਟੀਪਲਾਈ ਕਰਨਾ ਹੀ ਕਰਨਾ ਚੱਲ ਕੋਈ ਨਹੀਂ ਹੁਣ ਨਾ ਕਰੋ ਆਦਤ ਤੋਂ ਮਜਬੂਰ ਹੈ ਜੀ ਵੈਸੇ ਤਾਂ ਜੇ ਮਲਾਈ ਹੋਵੇ ਤਾਂ ਫਿਰ ਜ਼ਿਆਦਾ ਨਜ਼ਾਰੇ ਆਉਂਦੇ ਆ ਚਲੋ ਪਰ ਇਹਨਾਂ ਦਾ ਦੁੱਧ ਆ ਜਿਹੜਾ ਉਹ ਵੀ ਫਿਰ ਬਹੁਤ ਵਧੀਆ ਤੇ ਹੁਣ ਮੈਂ ਇਹਦੇ 'ਚ ਪਾ ਦੂੰਗੀ ਨਾਲੇ ਮੱਖਣ ਮਲਾਈ ਤਾਂ ਪਾਉਣ ਤੋਂ ਭੁੱਲਿਆ ਲਿਆਉਣੀ ਹਾਂ ਮਲਾਈ ਵੀ ਮਿਲ ਜਾਂਦੀ ਹੈ ਮੱਖਣ ਵੀ ਆਪਾਂ ਦੁੱਧ ਕੱਲ੍ਹ ਨੂੰ ਦੂਜਾ ਲੈ ਆਵਾਂਗੇ ਕਿਹੜਾ ਜਿਹੜਾ ਵੱਧ ਫੈਟ ਵਾਲਾ ਹੁੰਦਾ ਜਿਹੜਾ ਫਾਰਮ ਤੋਂ ਤਾਜ਼ਾ ਜਮਾਂ ਇਹ ਕਿੰਨੇ ਫੈਟ ਵਾਲਾ ਜੀ ਇਹ 4% ਨਾ 3.5 ਸ਼ਾਇਦ ਫਿਰ ਵੀ ਬਹੁਤ ਵਧੀਆ ਹੈ ਨਹੀਂ ਉਹ ਜਮਾਂ ਤਾਜ਼ਾ ਦੁੱਧ ਹੁੰਦਾ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦਾ ਥੋੜਾ ਜਿਹਾ ਹੋਰ ਪਾ ਦਿੰਦੇ ਹਾਂ ਕਿਉਂਕਿ 4 ਜਣੇ ਨੇ ਖਾਣੀ ਚਾਰਾਂ ਦੇ ਹਿੱਸੇ ਪਾ ਦੇ
ਰੱਖ ਦੋ ਫ੍ਰਿਜ ਚ। ਹਾਂ ਇਹ ਰੱਖ ਦੇ ਮੱਖਣ ਵੀ ਰੱਖ। रंग किन्ना घंट हो गया, कलर ही इना सोहना ते खान नूं ता होर वी जी करूगा। थोड़ी थोड़ी मेथी पाई हुई है, कसूरी मेथी। ਕੱਲੂ ਆਲੂ ਵਾਲੇ ਪਰੌਂਠੇ ਬਣਾ ਗਿਆ ਪਸੇਰੇ, ਹਨਾ। ਹਾਂ ਨਾਲੇ ਵਿਚਾਰੇ ਉਹ ਖੁਸ਼ ਹੋ ਗਏ ਖਾਣ ਦੀ। ਹੋਰ ਬਹੁਤ ਚਿਰ ਹੋ ਗਿਆ ਕਦੇ ਨਹੀਂ। ਮੈਂ ਕੱਲੂ ਬਣਾਉਣੀ ਆ ਆਪਾਂ। ਆਲੂ ਵਾਲੇ ਪਰੌਂਠੇ ਬਣ ਗਏ ਆ ਵੀ, ਜਿਹੜੇ ਜਿਹੜੇ ਵੀਡੀਓ ਦੇਖਦੇ ਆ ਕੈਨੇਡਾ ਦੇ ਵਿੱਚ ਉਹ ਆਲੂ ਵਾਲੇ ਪਰੌਂਠੇ ਖਾਣ ਵਾਸਤੇ ਆ ਸਕਦੇ ਫ੍ਰੀ ਆਫ ਕਾਸਟ। ਪਹਿਲੀ ਵਾਰ ਸੈਂਪਲ ਚੈੱਕ ਕਰ ਸਕਦੇ ਆ ਪਹਿਲੇ। ਹਾਂ ਆਪਾਂ ਘਟਾ ਦੀ ਗਰਮ ਜਿਆਦਾ। ਹਾਂ ਘਟ ਕਰ ਦੇ, ਲੋ ਵੀ ਬਹੁਤ ਜ਼ਿਆਦਾ ਹੀਟ ਹੋ ਗਈ ਤੇ ਆਪਾਂ ਇਹਨੂੰ ਘਟਾ ਦਿੰਦੇ ਆ। ਇੱਥੇ ਕਰ ਦਿੰਦੇ ਆ छुट्टी मिली हुई है। ਆਸ਼ੀਰਵਾਦ ਆਟਾ ਸਹੀ ਆ ਇੰਡੀਆ ਵਰਗਾ, ਤੇ ਇਹਨਾਂ ਕੋਲੇ ਜਿਹੜਾ ਚੱਕਲਾ ਸੀ ਨਾ ਉਹ ਬਹੁਤ ਹਲਕਾ ਸੀਗਾ, ਤੇ ਫਿਰ ਉਹ ਤਾਂ ਰੋਟੀ ਨਹੀਂ ਸੀ ਬਣਦੀ, ਖੜਖੜ ਹੁੰਦੀ ਰਹਿੰਦੀ ਸੀ, ਹਿਲਦਾ ਰਹਿੰਦਾ ਸੀ। ਫਿਰ ਅਸੀਂ ਆਹ ਹਾਫ ਨਵੀਂ ਟੈਕਨੀਕ ਹੈ ਜਿਹੜੀ ਉਹ ਡਿਸਕਵਰ ਕੀਤੀ ਹੈ ਆਦੇਸ਼ ਨੇ, ਵੀ ਆਪਾਂ ਇੱਦਾਂ ਕਰ ਲਈਏ ਤਾਂ ਇਹ ਸਾਡਾ ਕਾਮਯਾਬ ਰਿਹਾ ਕੰਮ। ਕੱਲ੍ਹ ਨੂੰ ਅਸੀਂ ਚੱਕਲਾ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਕੀ ਇਹੀ, ਕਿਉਂਕਿ ਫਿਰ ਸਾਡੇ ਕੋਲ ਤਾਂ ਪਹਿਲਾਂ ਹੁੰਦਾ ਨਹੀਂ ਸੀ। ਫਿਰ ਆਹ ਵਿਛਾ ਕੇ ਤੇ ਪਾਣੀ ਦੀ ਬੋਤਲ ਫੁੱਲ ਭਰ ਕੇ ਉਹਦੇ ਨਾਲ ਹੀ ਪਰੌਂਠੇ ਬਣਾ ਦਿੰਦਾ ਸੀ। ਲੋਹਾ ਖਰਾਬ ਥੋੜੀ ਕਰਨੀ ਹੈ ਰੋਟੀ, ਪਤਾ ਕੀ ਡਾਲਰ ਲੱਗੇ ਆ ਪਾਣੀ ਹੋਊਗੀ। ਚਲ ਖਾ ਲਾਂਗੇ, ਬੱਚੀ ਬੱਚੀ ਸਾਰੇ ਜਾਣੇ ਪਾਣੀ ਮੈਂ ਲੈਣਗੇ। ਖਾ ਲਊਗਾ ਮੈਂ, ਖਾ ਲਊ। ਹਾਂ ਸੈੱਟ ਕੇ ਕਿੱਥੇ ਗਿਆ ਯਾਰ, ਸੱਤ ਮੰਦਰਾਂ ਪਾਰ ਬੈਠੇ ਆ ਜੀ। ਆਹੀ ਰੋਟੀਆਂ ਸਿੱਟਣ ਲੱਗ ਗਏ, ਮੱਚੀਆਂ ਮੱਚੀਆਂ ਨਹੀਂ ਸਿੱਟਣੀ ਤਾਂ ਨਹੀਂ ਸਾਡੇ ਪੱਲੇ ਕੀ, ਮੈਂ ਕਿਹਾ ਮੱਚ ਜਾਣੀਆਂ। ਚਲ ਇੱਥੇ ਤਾਂ ਕੁੱਤੇ ਵੀ ਹੈ ਨਹੀਂ, ਕੁੱਤੇ ਨੂੰ ਪਤਾ ਨਹੀਂ, ਕੁੱਤੇ ਬੱਚਾ ਤਾਂ ਹੈ ਨਹੀਂ ਜਿਹਨਾਂ ਨੂੰ ਪਾ ਦਾਂਗੇ। ਕੈਨੇਡਾ ਦੇ ਜਿਹੜੇ ਅੱਛੇ ਪੁਆਇੰਟ ਹੈ ਉਹ ਤੇ ਜਿਹੜੇ ਬੈਡ ਪੁਆਇੰਟ ਹੈ ਉਹ ਅਲੱਗ ਅਲੱਗ ਲਿਖਿਆ ਕਰਾਂਗੇ, ਫਿਰ ਦੇਖਾਂਗੇ ਕੰਪੈਰੀਜ਼ਨ ਕਰਾਂਗੇ ਆਪਾਂ ਬਾਅਦ ਚ ਐਂਡ ਤੇ। ਵੀ ਸਾਨੂੰ ਇੰਡੀਆ ਰਹਿਣਾ ਚਾਹੀਦਾ ਜਾਂ ਕੈਨੇਡਾ ਰਹਿਣਾ ਚਾਹੀਦਾ, ਘੁੰਮਦੇ ਫਿਰਦੇ ਰਹਿਣਾ ਚਾਹੀਦਾ। ਘੁੰਮਦੇ ਫਿਰਦੇ ਰਿਹਾ ਨਹੀਂ ਜਾਂਦਾ ਦੇਸ਼, ਫਿਰ ਰਿਹਾ ਜਾਂਦਾ ਐਵੇਂ ਲੱਗਦਾ ਜ਼ਿੰਦਗੀ। ਉਹ ਨਹੀਂ ਘੁੰਮਣਾ ਵੇ, ਇੱਧਰ ਉੱਧਰ ਜਾਣਾ ਵੇ, ਕੰਮ ਤਾਂ ਇੱਕ ਥਾਂ ਹੀ ਕਰਨਾ ਪਊਗਾ। ਠੀਕ ਹੈ ਐ ਨਹੀਂ ਨਾ,
ਉਹ ਫਿਰ ਉਹੀ ਚੀਜ਼ ਆ ਨਾ, ਉਹ ਚੀਜ਼ ਉੱਥੇ ਤੱਕ ਪਹੁੰਚਣ ਨੂੰ ਵੀ ਟਾਈਮ ਲੱਗਦਾ ਨਾ। ਅਸੀਂ ਥੋੜ੍ਹੀ ਜਿਹੀ 2 ਸਾਲਾਂ 'ਚ 2-4 ਸਾਲ ਲਾ ਕੇ ਤੁਸੀਂ ਘੁੰਮਣ ਫਿਰਨ 'ਤੇ ਹੋ ਜਾਓ। ਉਹ ਵੀ ਤਾਂ ਹੈ, ਇੰਡੀਆ 'ਚ ਤਾਂ ਸਾਡੇ ਬੜਾ ਵਧੀਆ ਸਿਸਟਮ ਆ, ਘੁੰਮਦੇ ਫਿਰਦੇ ਰਹੋ ਤੁਸੀਂ ਨਾ, ਵਿਹਲੇ ਰਹੋ। ਉੱਥੇ ਵੀ ਕਿੰਨਾ, ਉੱਥੇ ਵੀ ਕਿੰਨਾ ਚਿਰ ਘੁੰਮਦਾ ਬੰਦਾ, ਚਾਰ ਜਣ ਬੈਠੋ ਗੱਪਾਂ ਮਾਰੋ। ਹੁਣ ਇੱਥੇ ਇੱਕ ਐਗਜ਼ਾਮਪਲ ਹੈ ਦੇਖੋ, ਜੇ ਤੁਹਾਡੀ ਗੱਡੀ 'ਚ ਕਿਸੇ ਤੋਂ ਗੱਡੀ ਮਾੜੀ ਜਿਹੀ ਲੱਗ ਗਈ, ਇੱਥੇ ਤੁਹਾਨੂੰ ਗੱਡੀ 'ਚ ਉਤਰਨ ਵਾਲਾ ਉਤਰ ਕੇ ਕਿਸੇ ਦੇ ਗੱਲ ਪੈਣ ਦੀ ਲੋੜ ਨਹੀਂ ਹੈ। ਉਤਰੋ, ਅਗਲਾ ਆਉਂਦਾ ਅਗਲੇ ਨਾਲ ਗੱਲ ਕਰੋ, ਇੰਸ਼ੋਰੈਂਸ 'ਤੇ ਗੱਲ ਜਾਂਦੀ ਹੈ, ਕੋਈ ਲੜਾਈ ਝਗੜਾ ਨਹੀਂ। ਚਲੋ ਵਿੱਚੋਂ ਆਏ ਹੁਣ ਕੁਛ ਕੁ ਤਾਂ ਹੁੰਦੇ ਆ ਜ਼ਿਆਦਾ ਗੁੱਸੇ ਵਾਲੇ, ਉਹ ਲੜ ਲੁੜ ਵੀ ਪੈਂਦੇ ਆ, ਪਰ ਉਹ ਇੱਥੇ ਲੋੜ ਨਹੀਂ ਹੁੰਦੀ, ਜਾਂ ਕੋਈ ਜ਼ਿਆਦਾ ਕਹਿ ਲਓ ਗੱਲ ਵੱਧ ਹੀ ਨਹੀਂ। ਨਹੀਂ, ਦੂਜੇ ਵੀ ਲੜ ਪੈਂਦੇ ਆ, ਉਹ ਐਂ ਨਾ ਵੀ ਹੁਣ ਹਰੇਕ ਦੇ ਸੁਭਾਅ ਦਾ ਫਰਕ ਹੁੰਦਾ, ਕਿਸੇ ਨੂੰ ਜ਼ਿਆਦਾ ਗੁੱਸਾ ਆ ਜਾਂਦਾ ਲੜ ਪੈਂਦਾ ਅਗਲਾ, ਪਰ ਉਹ ਲੜਾਈ ਵੀ ਉੱਥੇ ਤੱਕ ਨਹੀਂ ਨਾ ਪਹੁੰਚਦੀ, ਤੇ ਉੱਥੇ ਆਪਣੇ ਦਾ ਸਿਰ ਸੁਰ ਪਾੜ ਦਿੰਦੇ ਇੱਕ ਦੂਜੇ ਦਾ, ਮਾੜੀ ਜਿਹੀ ਕੋਈ ਗੱਲ ਹੋ ਜੇ। ਇੱਥੇ ਜੇ ਕਿਸੇ ਨੇ ਊਂ ਤੁਰ ਕੇ ਲੰਘਣਾ ਹੋਵੇ, ਚਾਹੇ ਤੁਸੀਂ ਵੀ ਤੁਰਕੀ ਹੋ, ਨਹੀਂ ਮੰਨ ਲਓ ਤੁਸੀਂ ਵੀ ਤੁਰਕੀ ਜਾ ਰਹੇ ਹੋ, ਤੁਸੀਂ ਕਿਸੇ ਗੇਟ ਵਿੱਚ ਦੀ ਅੰਦਰ ਵੜਨਾ ਹੈ, ਜਾਂ ਤੁਸੀਂ ਗੱਡੀ 'ਤੇ ਹੋ, ਤੁਹਾਡੇ ਕੋਲੋਂ ਦੀ ਗੱਡੀ ਲੈ ਕੇ ਅਗਲੇ ਨੇ ਹੈ ਨਾ ਤੁਹਾਡੀ ਲੇਨ 'ਚ ਆਉਣਾ, ਤਾਂ ਉਹ ਬੰਦਾ ਹਮੇਸ਼ਾ ਜੇ ਤੁਸੀਂ ਮਤਲਬ ਤੁਹਾਡੀ ਵੇਟ ਕਰੂਗਾ ਵੀ ਤੁਸੀਂ ਪਹਿਲਾਂ ਲੰਘ ਜਾਓ, ਜਾਂ ਤੁਹਾਡੇ ਲਈ ਡੋਰ ਫੜ ਕੇ ਖੜੂਗਾ ਵੀ ਪਹਿਲਾਂ ਇਹ ਤੁਸੀਂ ਚਲੇ ਜਾਓ ਅੰਦਰ ਕੋਈ ਨਾ। ਉੱਥੇ ਆਪਣੇ ਹੁੰਦੇ ਵੀ ਜੇ ਕੋਈ ਆਉਣ ਲੱਗਦਾ ਭੱਜ, ਦੂਰੋਂ ਵੀ ਜੇ ਨਾ 100 ਮੀਟਰ ਗੱਡੀ ਆਪਦੀ, ਤੇ ਜੇ ਕੋਈ ਨੇੜੇ ਵੀ ਆਪਣੀ ਲੇਨ 'ਚ ਆਉਣ ਲੱਗਦਾ 100 ਮੀਟਰ ਤੋਂ ਰੇਸ ਦੇ ਦਿੰਦੇ ਆ ਪੂਰੀ, ਭਜਾ ਕੇ ਇਹ ਨਾ ਆ ਜੇ ਕਿਤੇ। ਇੱਥੇ ਤਾਂ ਫਿਰ ਲਾਈਨ 'ਚ ਲੱਗਣਾ ਪੈਂਦਾ, ਉੱਥੇ ਆਏ ਆ ਵੀ ਮੈਂ ਫਲਾਣੇ ਦਾ ਫੋਨ ਆਇਆ, ਫੋਨ ਕਰਾਤਾ ਮੈਂ। ਗੋਰਿਆਂ ਨੂੰ ਐਟੀਕੇਟਸ ਹੈਗੇ ਆ ਤੇ ਆਪਾਂ ਨੂੰ ਫਿਰ ਉਹ ਵੀ ਕਰਨਾ ਪੈਂਦਾ, ਤਾਂ ਅਸੀਂ ਉਹੋ ਜਿਹੇ ਬਣ ਜਾਂਦੇ ਆ, ਇਹ ਥੋੜੇ ਜ਼ਿਆਦਾ ਸੌਫਟ ਸਪੋਕਨ ਨੇ, ਤਾਂ ਹੀ ਇੱਥੇ ਫਿਰ ਸੌਖੇ ਕੰਮ ਕਰ ਹੋਈ ਜਾਂਦੇ ਨੇ, ਈਜ਼ੀਲੀ ਹੋ ਜਾਂਦੇ ਆ। ਸਿਫਾਰਿਸ਼ ਨਹੀਂ ਲਾਉਣੀ ਪੈਂਦੀ ਤੇ ਆਪਾਂ ਤਾਂ ਪਹਿਲਾਂ ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਕਹਿੰਦੇ ਵੀ ਬੰਦਾ ਲੱਭ ਲਈਏ। ਉੱਥੇ ਫਿਰ ਸਰਕਾਰ ਚੋਂ ਕੋਈ ਨਾ ਕੋਈ ਬੰਦਾ ਹੋਣਾ ਚਾਹੀਦਾ ਜ਼ਰੂਰੀ, ਜੇ ਤੁਸੀਂ ਕੰਮ ਕਰਾਉਣਾ। ਹੁਣ ਤੁਸੀਂ, ਮੈਂ ਛੁੱਟੀ ਅਪਰੂਵ ਕਰਾਈ ਆ, ਉਹ ਮੈਨੂੰ ਹੀ ਪਤਾ ਹੈ। ਕੰਮ ਕੋਈ ਸੌਖੇ ਨਹੀਂ ਹੈਗੇ ਆਪਣੇ ਕਰਵਾਉਣੇ, ਇੱਥੇ ਬਸ ਕੰਮ ਹੈਗਾ ਆ ਵੀ ਜਿਹੜਾ ਤੁਹਾਡਾ ਬਣਦਾ ਕੰਮ ਹੈ ਉਹ ਆਰਾਮ ਨਾਲ ਹੋ ਜਾਂਦਾ। ਹੁਣ ਜੇ ਤੁਸੀਂ ਇੱਥੇ ਕੋਈ ਬੈਂਕ ਦਾ ਕੰਮ ਕਰਾਉਣਾ ਤਾਂ ਤੁਸੀਂ ਜਾਓ ਬੈਂਕ 'ਚ, 5 ਮਿੰਟਾਂ ਦੀ ਗੱਲ ਆ। ਉੱਥੇ ਬੈਂਕ ਦਾ ਕਰਾਉਣਾ ਉਹ ਤਾਂ ਐਂ ਆ ਨਾ, ਫਿਰ ਉਹ ਤਾਂ ਕਈ ਦਿਨ ਲਾਉਣਗੇ, ਕਈ ਗੇੜੇ, ਅੱਜ ਆ ਜਾਓ, ਕੱਲ੍ਹ ਆ ਜਾਓ, ਪਰਸੋਂ ਆ ਜਾਓ। ਜਦੋਂ ਮੈਂ ਆਉਣਾ ਸੀ ਕੰਮ ਕਰਾਉਣ ਵਾਲੇ ਸੀਗੇ ਤੇ ਮੈਨੂੰ ਲੱਗਦਾ 3-3, 4-4 ਚੱਕਰ ਮੇਰੇ ਲੱਗੇ ਨੇ। ਮੈਂ ਸਕੂਲੋਂ ਆਉਣਾ 2:15 ਆਉਣ ਸਾਰ ਫਟਾਫਟ ਭੱਜਣਾ, ਕਿਉਂਕਿ 4 ਬੈਂਕ ਬੰਦ ਹੋ ਜਾਂਦਾ ਤੇ ਕੰਮ ਫੇਰ ਨਾ ਹੋਣਾ, 3-4 ਚੱਕਰ ਮੇਰੇ ਲੱਗੇ ਹੁਣ ਛੋਟੇ ਕੰਮਾਂ ਵਿੱਚ। ਹੁਣ ਕਈ ਲੋਕ ਉੱਥੇ ਆਪਦੀ ਵਧੀਆ ਜੋਬ ਛੱਡ ਕੇ ਇੱਥੇ ਆ ਕੇ ਮਤਲਬ ਲੇਬਰ ਕਰਨ ਲਈ ਤਿਆਰ ਹੋ ਜਾਂਦੇ ਆ, ਉਹ ਤਾਂ ਹੀ ਹੋ ਜਾਂਦੇ ਆ ਕਿਉਂਕਿ ਉਹ ਉੱਥੋਂ ਅੱਗੇ ਆਉਂਦੇ ਆ ਇਹ ਚੀਜ਼ਾਂ ਨੂੰ। ਲਓ ਜੀ ਫੁਲਕੇ ਆਪਣੇ ਬਣ ਗਏ ਤੇ ਬਾਕੀ ਮੁੰਡਿਆਂ ਦੇ ਬਣਾ ਕੇ ਰੱਖਤੇ ਤੇ ਹੁਣ ਆਪਾਂ ਖਾਂਦੇ ਹਾਂ ਬੈਠ ਕੇ, ਤੇ ਫਿਰ ਮਿਲਾਂਗੇ ਆਪਾਂ ਹੁਣ ਕੱਲ੍ਹ ਨੂੰ ਅਗਲੇ ਵਲੌਗ ਦੇ ਨਾਲ, ਠੀਕ ਹੈ ਜੀ।